Religion Outlook. गौड़ी कबीर जी, जह सिर रच रच बादत पाग, सो सिर चुंच सवारै काग। जिस सिर ते मनुख संवार संवार के रच रच के पग बनदा है, इस करके ता कि ओ खूबसूरत लग सके। मौत आउण ते उस सिर नूं कां अपनियां चुंझां दे नाल संवारदे हन, जे उन्हां नूं मौका मिल जाए तां। अक्सर मौत हो जाण ते जो देह है उहदा जां ते संस्कार कर दिता जांदा है, जां उहनूं तरीके दे नाल दफना दिता जांदा है, तां जो कोई भी जानवर जां पंछी उहनूं खराब ना कर सकन। पर जेकर देह नूं इदां ही खुले दे विच छड्ड दिता जावे ते कां ते होर जानवर भी जरूर आके उस देह नूं खा जाणगे। इस तन धन को क्या गरबैया, राम नाम काहे न दरड़िया रहाओ। क्योंकि मौत तो बाद इस शरीर ने खत्म हो जाना है। हे भाई, इस शरीर का ते इस धन का की माण करदा है, प्रभु का नाम क्यों नहीं सिमरदा। कहत कबीर सुनो मन मेरे, इही हवाल होएगे तेरे। ये नहीं है कि जिन्हां नूं असीं अपनियां अक्खां दे सामने मरते वेख रहे हाँ उन्हां दे नाल ही यह होना है। कबीर आखदा है, हे मेरे मन सुन, मौत आउण ते तेरे नाल भी यही होएगा, तां तूं भी अपने तन दा जां धन दा माण ना कर। ये ना समझ लई कि यह दूजियां दे नाल ही होना है, तेरे नाल नहीं होना, तेरे नाल भी इदां ही होएगा। गौड़ी कुवारी के पदे 35। ये पंक्ति सिर्फ ये वेरवा देण दे लई दसी गई है, लिखी गई है कि गौड़ी गुवाररी दे विच कबीर जी दे 35 शब्द आ चुके हैं। राग गौड़ी गुवाररी अष्टपदी कबीर जी की। एक ओ अंकार सतगुर प्रसाद। सुख मांगत दुख आगै आवै, सो सुख हमो ना मांगिया पावै। कबीर जी कहिंदे कि जिस सुख दे मंगिया दुख मिल जाए, मैनू उस सुख दे मंगण दी लोड़ नहीं। कहिंदे मैं वो सुख नहीं मंगना जिदे मंगिया दुख मिल जाए। हुण सवाल हुंदा है कि अजिहा किहड़ा सुख है जिदे मंगिया दुख मिल जाता है। आपां ये पूरी अष्टपदी पढ़ लईए, इहदे अखीर ते इस गल नूं विस्थार दे नाल समझण दी कोशिश करांगे। बिखिया अजो सुरत सुख आसा, कैसे होई है राजा राम निवासा रहाओ। अजे भी साड़ी सुरत माया विच ही लगी हुई है, असी माया तो ही सुखां दी आस लाई बैठे हाँ, तो फिर जोत रूप निरंकार दा निवास साड़ी सुरत दे विच किवें हो सकता है। जब तक साड़ी सुरत दे विच माया दा वास है, परमात्मा दा वास नहीं हो सकता। इस सुख ते शिव ब्रह्म डराना, सो सुख हमो सच कर जाना। ये माया वाला जो सुख है, इस तो ता शिव जी ते ब्रह्मा वर्गे देवते भी डर गए सन, उन्होंने भी कन्ना नूं हथ ला ले सन। पर संसारी जीवां ने इस सुख नूं सच्चा करके मन लिया है। असीं यही मन बैठे हाँ कि सुख है ता माया दे विच ही है, इस तो अलावा सुख है ही नहीं। सन कादिक नारद मुन शेखा, तिन भी तन मह मन नहीं पेखा। सनक आदिक भाव सनक आदिक ब्रह्मा दे चार पुत्र, ओ सन सनक सनंदन सतातन संत कुमार। ये मन्या जाता है कि ब्रह्मा जी दे चार पुत्र सन। कबीर जी कहिंदे सनक आदिक नारद मुन शेखा, कि ब्रह्मा दे चारे पुत्र नारद मुनि ते शेष नाग। तिन भी तन मह मन नहीं पेखा, इन्हां ने भी अपने तन दे विच्चों अपने मन नूं नहीं वेख्या, भाव कि इन्हां दी सुरत भी बाहर ही लगी रही, अपने अंदर नहीं टिकी। साडा जो तन है, इसनूं असीं अपनियां अक्खां दे नाल वेख सकते हाँ। घट्टो घट जो साडा बाहरी तन है, उहनूं असीं अपनियां अक्खां दे नाल वेख सकते हाँ। विज्ञान दीआं तकनीकां दे नाल असीं अपने तन दे अंदरले हिस्सिआं नूं भी वेख सकते हाँ, पर ऐसी कोई भी तकनीक हजे तक बनी नहीं जिहदे नाल मन नूं वेख्या जा सके। मन की है? साडी अंतर आत्मा, उही मन है। साडी जो सुरत है, वह मन है। जे असीं अपनी सुरत दे वल ध्यान नहीं दिता,
ਤਾਂ ਸਿਰਫ ਅਸੀਂ ਤਨ ਹੀ ਤਨ ਵੇਖਦੇ ਰਹੇ। ਇਹੀ ਗੱਲ ਬ੍ਰਹਮਾ ਦੇ ਚਾਰਾਂ ਪੁੱਤਰਾਂ ਨਾਰਦ ਮੁਨੀ ਤੇ ਸ਼ੇਸ਼ਨਾਗ ਨੇ ਵੀ ਕੀਤੀ, ਆਪਣੇ ਤਨ ਦੇ ਵਿੱਚੋਂ ਮਨ ਨੂੰ ਨਹੀਂ ਵੇਖ ਸਕੀ। ਅਗਲੀਆਂ ਪੰਕਤੀਆਂ ਦੇ ਵਿੱਚ ਕਬੀਰ ਜੀ ਸਵਾਲ ਵੀ ਪੁੱਛਦੇ ਹਨ, ਇਸ ਮਨ ਕਹੋ ਕੋਈ ਖੋਜੋ ਭਾਈ, ਤਨ ਛੁੱਟੇ ਮਨ ਕਹਾਂ ਸਮਾਈ। ਪਹਿਲੇ ਤੇ ਇਹ ਕਹਿੰਦੇ ਨੇ ਕਿ ਭਾਈ ਕੋਈ ਧਿਰ ਇਸ ਮਨ ਨੂੰ ਲੱਭੋ, ਖੋਜੋ, ਪਤਾ ਕਰੋ ਕਿ ਮਨ ਕਿੱਥੇ ਹੈ, ਕਿਉਂ ਜਿਹਾ, ਖੋਜ ਤੇ ਕਰੋ। ਤੇ ਅਗਲਾ ਸਵਾਲ ਹੈ ਕਿ ਜਦ ਤਨ ਛੁੱਟ ਜਾਏ, ਸਰੀਰ ਦੇ ਨਾਲੋਂ ਵਿਛੋੜਾ ਹੋ ਜਾਏ ਤੇ ਮਨ ਕਿੱਥੇ ਟਿਕਦਾ ਹੈ। ਹੁਣ ਇੱਥੇ ਦੋ ਮਤਲਬ ਇਸ ਪੰਕਤੀ ਦੇ ਅਸਲ ਦੇ ਵਿੱਚ ਨਿਕਲਦੇ ਨੇ। ਇੱਕ ਤੇ ਇਹ ਕਿ ਜੇਕਰ ਅਸੀਂ ਮਨ ਨੂੰ ਆਤਮਾ ਮੰਨ ਲਈਏ ਤਾਂ ਸਰੀਰ ਦੇ ਨਾਲੋਂ ਵਿਛੋੜਾ ਭਾਵ ਮੌਤ ਹੋ ਜਾਣ ਤੋਂ ਬਾਅਦ ਉਸਦਾ ਕੀ ਹੁੰਦਾ ਹੈ, ਤਨ ਛੁੱਟੇ ਮਨ ਕਹਾਂ ਸਮਾਈ। ਦੂਜਾ ਮਤਲਬ ਇਹ ਬਣਦਾ ਹੈ ਕਿ ਜੇ ਸਾਡੇ ਸਰੀਰ ਦਾ ਮੋਹ ਮੁੱਕ ਜਾਏ, ਅਸੀਂ ਜੀਵਿਤ ਹਾਂ ਪਰ ਸਰੀਰ ਦਾ ਮੋਹ ਮੁਕਾ ਲਿਆ, ਸਾਨੂੰ ਨਹੀਂ ਫਰਕ ਪੈਂਦਾ ਕਿ ਸਾਡਾ ਸਰੀਰ ਕਿਉਂ ਜਿਹਾ ਦਿਖਦਾ ਹੈ, ਸੁੰਦਰ ਹੈ ਨਹੀਂ ਹੈ, ਅਸੀਂ ਆਪਣੇ ਆਪ ਨੂੰ ਦੂਜਿਆਂ ਦੇ ਨਾਲ ਤੁਲਨਾ ਕਰਨੋਂ ਹਟ ਜਾਂਦੇ ਹਾਂ। ਅਸੀਂ ਇਹ ਨਹੀਂ ਕਹਿੰਦੇ ਕਿ ਉਹ ਜ਼ਿਆਦਾ ਸੁੰਦਰ ਹੈ, ਮੈਂ ਘੱਟ ਸੁੰਦਰ ਹਾਂ, ਉਹ ਤੇ ਲੰਬਾ ਹੈ ਮੈਂ ਨਹੀਂ ਹਾਂ। ਤਨ ਛੁੱਟੇ ਤੋਂ ਦੂਜਾ ਅਰਥ ਇਹ ਨਿਕਲ ਜਾਂਦਾ ਹੈ ਕਿ ਅਸੀਂ ਆਪਣੇ ਤਨ ਦਾ ਮੋਹ ਖਤਮ ਕਰ ਲਿਆ। ਤਾਂ ਜਦੋਂ ਤਨ ਦਾ ਮੋਹ ਖਤਮ ਹੋ ਜਾਏ ਫਿਰ ਸਾਡਾ ਮਨ ਕਿੱਥੇ ਟਿਕਦਾ, ਕਿਸ ਗੱਲ ਦੇ ਵਿੱਚ ਫਿਰ ਸਾਡਾ ਮਨ ਜੋ ਹੈ ਮੰਨਣ ਲੱਗਦਾ ਹੈ। ਇਹੀ ਸਵਾਲ ਮੇਰਾ ਖਿਆਲ ਹੈ ਪਿਛਲੇ ਅੰਕ ਦੀ ਬਾਣੀ ਦੇ ਵਿੱਚ ਵੀ ਆਇਆ ਸੀ। ਤਾਂ ਉੱਤਰ ਇਹ ਸੀ ਕਿ ਜਦੋਂ ਸਾਡੇ ਤਨ ਦਾ ਮੋਹ ਮੁੱਕ ਜਾਏ, ਤਨ ਛੁੱਟ ਜਾਏ ਤਾਂ ਸਾਡਾ ਮਨ ਪਰਮਾਤਮਾ ਦੀ ਯਾਦ ਦੇ ਵਿੱਚ ਟਿਕ ਜਾਂਦਾ ਹੈ। ਗੁਰਪ੍ਰਸਾਦੀ ਜੈ ਦਿਓ ਨਾਮਾ, ਭਗਤ ਕੈ ਪ੍ਰੇਮ ਇਨ ਹੀ ਹੈ ਜਾਨਾ। ਸਤਿਗੁਰੂ ਦੀ ਕਿਰਪਾ ਦੇ ਨਾਲ ਜੈ ਦੇਵ ਅਤੇ ਭਗਤ ਨਾਮਦੇਵ, ਭਗਤ ਜੈ ਦੇਵ ਅਤੇ ਭਗਤ ਨਾਮਦੇਵ ਨੇ ਭਗਤੀ ਦੇ ਪ੍ਰੇਮ ਨੂੰ ਜਾਣ ਲਿਆ, ਭਗਤੀ ਦੇ ਚਾਅ ਦੇ ਨਾਲ ਇਹ ਗੱਲ ਸਮਝ ਲਈ ਕਿ ਤਨ ਜਦੋਂ ਛੁੱਟ ਜਾਏ ਤੇ ਮਨ ਕਿੱਥੇ ਟਿਕ ਜਾਂਦਾ ਹੈ। ਇਸ ਮਨ ਕਉ ਨਹੀਂ ਆਵਨ ਜਾਨਾ, ਜਿਸ ਕਾ ਭਰਮ ਗਇਆ ਤਿਨ ਸੱਚ ਪਛਾਨਾ। ਜਿਸ ਮਨੁੱਖ ਦਾ ਭਰਮ ਦੂਰ ਹੋ ਗਿਆ, ਸੁੱਖਾਂ ਵਾਸਤੇ ਭਟਕਣਾ ਦੂਰ ਹੋ ਗਈ, ਉਹ ਸੱਚ ਨੂੰ ਪਛਾਣ ਲੈਂਦਾ, ਪਰਮਾਤਮਾ ਨੂੰ ਪਛਾਣ ਲੈਂਦਾ। ਤੇ ਜਿਹਨੇ ਪਰਮਾਤਮਾ ਨੂੰ ਪਛਾਣ ਲਿਆ, ਇਸ ਮਨ ਕਉ ਨਹੀਂ ਆਵਨ ਜਾਨਾ, ਉਹਦਾ ਜਨਮ ਮਰਨ ਦਾ ਗੇੜ ਖਤਮ ਹੋ ਜਾਂਦਾ ਹੈ। ਇਸ ਮਨ ਕਉ ਰੂਪ ਨਾ ਰੇਖਿਆ ਗਾਈ, ਹੁਕਮੇ ਹੋਇਆ ਹੁਕਮ ਬੁੱਝ ਸਮਾਈ। ਇਸ ਮਨ ਦੀ ਆਪਣੀ ਕੋਈ ਰੂਪ ਰੇਖਾ ਨਹੀਂ ਹੈ, ਇਹ ਜੋ ਮਨ ਹੈ ਪਰਮਾਤਮਾ ਦਾ ਹੀ ਰੂਪ ਹੈ, ਪਰਮਾਤਮਾ ਦੇ ਹੁਕਮ ਦੇ ਵਿੱਚ ਹੀ ਇਹ ਮਨ ਬਣਿਆ ਹੈ, ਪਰਮਾਤਮਾ ਦੇ ਹੁਕਮ ਅਨੁਸਾਰ ਹੀ ਇਹ ਮਨ ਪਰਮਾਤਮਾ ਦੇ ਵਿੱਚ ਸਮਾਉਂਦਾ ਹੈ, ਲੀਨ ਹੁੰਦਾ ਹੈ। ਇਸ ਮਨ ਕਾ ਕੋਈ ਜਾਨੈ ਭੇਓ, ਇਹ ਮਨ ਲੀਨ ਭਏ ਸੁਖ ਦਿਓ। ਜੋ ਮਨੁੱਖ ਇਸ ਮਨ ਦਾ ਭੇਦ ਜਾਣ ਲੈਂਦਾ ਹੈ, ਉਹ ਇਸ ਮਨ ਦੇ ਰਾਹੀਂ ਹੀ ਅੰਤਰ ਆਤਮੇ ਦੇ ਵਿੱਚ ਲੀਨ ਹੋ ਕੇ ਸੁਖਦੇਵ ਪ੍ਰਭੂ ਦਾ ਰੂਪ ਹੋ ਜਾਂਦਾ ਹੈ। ਜੀਓ ਏਕ ਅਰ ਸਗਲ ਸਰੀਰਾ, ਇਸ ਮਨ ਕੌ ਰਬ ਰਹੇ ਕਬੀਰਾ। ਜੀਓ ਏਕ ਭਾਵ ਕੀ ਜੋਤ ਇੱਕ ਹੈ, ਆਤਮਾ ਇੱਕ ਹੈ। ਅਰ ਸਗਲ ਸਰੀਰਾ, ਸਰੀਰ ਬਹੁਤ ਸਾਰੇ ਨੇ, ਕਹਿਣ ਤੋਂ ਭਾਵ ਕਿ ਸਾਰੇ ਹੀ ਸਰੀਰਾਂ ਦੇ ਵਿੱਚ ਉਸ ਇੱਕ ਪਰਮਾਤਮਾ ਦੀ ਜੋਤ ਵਸਦੀ ਹੈ। ਸੋ ਇਹ ਮਨ ਉਸ ਪਰਮਾਤਮਾ ਦੀ ਹੀ ਜੋਤ ਹੋਈ ਤੇ ਕਬੀਰ ਇਸ ਸਰਵ ਵਿਆਪਕ ਮਨ ਨੂੰ ਸਿਮਰ ਰਿਹਾ ਹੈ, ਭਾਵ ਕਿ ਉਸ ਪਰਮਾਤਮਾ ਨੂੰ ਸਿਮਰ ਰਿਹਾ ਹੈ। ਸੋ ਇਸ ਪੂਰੀ ਅਸ਼ਟਪਦੀ ਦੇ ਵਿੱਚੋਂ ਅਸੀਂ ਕੀ ਸਿੱਖੀਏ? ਇੱਕ ਤੇ ਜੋ ਸ਼ੁਰੂਆਤ ਦੇ ਵਿੱਚ ਗੱਲ ਹੋਈ ਕਿ ਮੈਂ ਉਹ ਸੁੱਖ ਨਹੀਂ ਮੰਗਣਾ ਜਿਹਨੂੰ ਮੰਗਿਆ ਦੁੱਖ ਮਿਲ ਪਵੇ, ਅਜਿਹਾ ਸੁੱਖ ਕਿਹੜਾ ਹੈ? ਜੋ ਵੀ ਦੁਨਿਆਵੀ ਸੁੱਖ ਅਸੀਂ ਮਾਣਦੇ ਹਾਂ, ਇਹ ਮੰਨ ਕੇ ਚੱਲੋ ਕਿ ਉਹ ਇੱਕ ਸਿੱਕੇ ਦਾ ਇੱਕ ਪਾਸਾ ਹੈ ਅਤੇ ਉਸ ਸਿੱਕੇ ਦਾ ਦੂਜਾ ਪਾਸਾ ਦੁੱਖ ਵੀ ਹੈ। ਜੇ ਅਸੀਂ ਦੁਨਿਆਵੀ ਸੁੱਖ ਦੇ ਲਈ ਤਾਂਘ ਕਰਦੇ ਹਾਂ, ਪ੍ਰਾਪਤ ਕਰਦੇ ਹਾਂ, ਤਾਂ ਕਦੇ ਨਾ ਕਦੇ ਉਸੇ ਸੁੱਖ ਦੇ ਨਾਲ ਸੰਬੰਧਿਤ ਦੁੱਖ ਵੀ ਸਾਨੂੰ ਮਿਲੇਗਾ। ਉਦਾਹਰਣਾਂ ਬਹੁਤ ਸਾਰੀਆਂ ਆਪਾਂ ਲੈ ਸਕਦੇ ਹਾਂ। ਜੇ ਅਸੀਂ ਚਾਹੀਏ ਕਿ ਹਰ ਕੋਈ ਸਾਨੂੰ ਚੰਗਾ ਚੰਗਾ ਬੋਲੇ, ਸਾਡਾ ਆਦਰ ਸਤਿਕਾਰ ਕਰੇ, ਅਤੇ ਇਸ ਗੱਲ ਦੇ ਵਿੱਚੋਂ ਅਸੀਂ ਸੁੱਖ ਪ੍ਰਾਪਤੀ ਕਰੀਏ, ਤਾਂਘ ਕਰੀਏ ਕਿ ਕੋਈ ਸਾਨੂੰ ਚੰਗਾ ਬੋਲੇ, ਸਾਡੀ ਤਾਰੀਫ ਕਰੇ ਅਤੇ ਅਸੀਂ ਸੁੱਖ ਦਾ ਅਹਿਸਾਸ ਕਰੀਏ, ਤਾਂ ਹੁਣ ਇਹ ਤੇ
ਸਿੱਕੇ ਦਾ ਇੱਕ ਪਾਸਾ ਹੈ, ਦੂਜਾ ਪਾਸਾ ਕੀ ਹੈ? ਨਿਰਾਦਰ, ਨਿੰਦਿਆ, ਆਲੋਚਨਾ। ਜਦ ਸਾਡੀ ਕੋਈ ਨਿੰਦਿਆ ਕਰੇਗਾ, ਆਲੋਚਨਾ ਕਰੇਗਾ, ਸਾਡਾ ਨਿਰਾਦਰ ਕਰੇਗਾ ਤੇ ਅਸੀਂ ਦੁਖੀ ਹੋਵਾਂਗੇ। ਸੋ ਅਸੀਂ ਮੰਗਿਆ ਸੁੱਖ ਆਦਰ ਸਤਿਕਾਰ ਦੇ ਰਾਹੀਂ, ਪਰ ਉਹ ਸੁੱਖ ਆਪਣੇ ਨਾਲ ਹੀ ਦੁੱਖ ਨੂੰ ਵੀ ਲੈ ਕੇ ਆਇਆ। ਕੋਈ ਦੁਨਿਆਵੀ ਵਸਤੂ ਦੀ ਅਸੀਂ ਤਾਂਗ ਕਰ ਲਈਏ ਕਿ ਮੈਨੂੰ ਇਹ ਮਿਲ ਜਾਏ ਤਾਂ ਮੈਨੂੰ ਸੁੱਖ ਦਾ ਅਹਿਸਾਸ ਹੋਏਗਾ, ਪਰ ਸਦਾ ਹੀ ਉਸ ਤੋਂ ਬਾਅਦ ਸਾਡਾ ਮੋਹ ਉਸ ਵਸਤੂ ਦੇ ਨਾਲ ਪਿਆ ਰਹੇਗਾ। ਸਾਡੇ ਅੰਦਰ ਉਹਦੇ ਖੁੱਸਣ ਦਾ ਡਰ ਬਣਿਆ ਰਹੇਗਾ, ਉਹਦੇ ਖਰਾਬ ਹੋਣ ਦਾ ਡਰ ਬਣਿਆ ਰਹੇਗਾ, ਕੁਝ ਵੀ ਉਹਨੂੰ ਹੋ ਜਾਏਗਾ ਸਾਨੂੰ ਦੁੱਖ ਹੋਏਗਾ। ਸੋ ਦੁਨਿਆਵੀ ਸੁੱਖ ਜਿੰਨੇ ਵੀ ਨੇ, ਇੱਥੇ ਅਸੀਂ ਸਿਰਫ ਦੋ ਉਦਾਹਰਣਾਂ ਲਈਆਂ ਨੇ, ਜਿੰਨੇ ਵੀ ਦੁਨਿਆਵੀ ਸੁੱਖ ਨੇ ਉਹ ਆਪਣੇ ਨਾਲ ਹੀ ਦੁੱਖ ਨੂੰ ਵੀ ਲੈ ਕੇ ਆਉਂਦੇ ਨੇ। ਸੋ ਇੱਥੇ ਗੱਲ ਹੋ ਗਈ ਉਸ ਪੰਕਤੀ ਦੀ ਕਿ ਸੁੱਖ ਮੰਗਤ ਦੁੱਖ ਆਗੈ ਆਵੈ, ਸੋ ਸੁੱਖ ਹਮੋ ਨਾ ਮੰਗਿਆ ਭਾਵੈ। ਦੂਸਰੀ ਗੱਲ ਇਸ ਅਸ਼ਟਪਦੀ ਦੇ ਵਿੱਚ ਮਨ ਦੀ ਹੋਈ ਹੈ, ਮਨ ਅਤੇ ਤਨ ਦੇ ਭੇਦ ਦੀ ਹੋਈ ਹੈ, ਭੇਦ ਤੋਂ ਭਾਵ ਵੱਖਰੇਪਣ ਦੀ ਹੋਈ ਹੈ। ਇਹ ਗੱਲ ਹੋਈ ਹੈ ਕਿ ਸਾਡਾ ਮਨ ਅਤੇ ਸਾਡਾ ਤਨ ਦੋ ਵੱਖਰੀਆਂ ਚੀਜ਼ਾਂ ਨੇ। ਅਸੀਂ ਆਪਣੇ ਤਨ ਦੀ ਤ੍ਰਿਪਤੀ ਦੇ ਲਈ ਬਹੁਤ ਕੁਝ ਕਰਦੇ ਹਾਂ, ਬਹੁਤ ਕੁਝ ਕਰਨ ਦੀ ਤਾਂਘ ਕਰਦੇ ਹਾਂ, ਪਰ ਮਨ ਨੂੰ ਸਮਝਣ ਦੀ ਕੋਸ਼ਿਸ਼ ਬਹੁਤ ਘੱਟ ਕਰਦੇ ਹਾਂ। ਉਹ ਮਨ ਹੀ ਅਸਲ ਦੇ ਵਿੱਚ ਪਰਮਾਤਮਾ ਹੈ ਜਾਂ ਪਰਮਾਤਮਾ ਦੀ ਜੋਤ ਹੈ, ਅਸੀਂ ਇਹ ਕਹਿ ਲਈਏ, ਜੋ ਸਾਰੇ ਸਰੀਰਾਂ ਦੇ ਵਿੱਚ ਵੱਸਦੀ ਹੈ। ਇੱਕ ਹੀ ਜੋਤ ਹੈ, ਸਾਰੇ ਸਰੀਰਾਂ ਦੇ ਵਿੱਚ ਵੱਸਦੀ ਹੈ, ਅਤੇ ਇਹ ਮਨ ਉਸੇ ਜੋਤ ਦਾ ਹੀ ਹਿੱਸਾ ਹੈ, ਅਤੇ ਇਹਦੇ ਵਿੱਚ ਹੀ ਅਸੀਂ ਸਮਾਉਣਾ, ਇਹਦੇ ਵਿੱਚ ਹੀ ਅਸੀਂ ਲੀਨ ਹੋਣਾ। ਇਹ ਤਦ ਹੀ ਹੋ ਸਕਦਾ ਜੇ ਅਸੀਂ ਦੁਨਿਆਵੀ ਸੁੱਖਾਂ ਦੇ ਪਿੱਛੇ ਭਟਕਣਾ ਛੱਡੀਏ, ਅਸੀਂ ਆਪਣਾ ਭਰਮ ਦੂਰ ਕਰੀਏ। ਜਿਸ ਕਾ ਭਰਮ ਗਿਆ ਤਿਨ ਸੱਚ ਪਛਾਣਾ, ਦੁਨਿਆਵੀ ਸੁੱਖਾਂ ਦੇ ਵਿੱਚੋਂ ਨਿਕਲੀਏ, ਸੱਚ ਨੂੰ ਪਛਾਣੀਏ, ਪਰਮਾਤਮਾ ਦੇ ਹੁਕਮ ਨੂੰ ਪਛਾਣ ਲਈਏ, ਕਿਉਂਕਿ ਇਹ ਜੋ ਮਨ ਹੈ ਉਹਦੇ ਹੁਕਮ ਅਨੁਸਾਰ ਹੀ ਬਣਿਆ ਹੈ, ਅਨੁਸਾਰ ਹੀ ਚੱਲਦਾ ਹੈ। ਪਰਮਾਤਮਾ ਤੋਂ ਬਿਨਾਂ ਇਸ ਮਨ ਦੀ ਆਪਦੀ ਕੋਈ ਰੂਪ ਰੇਖਾ ਨਹੀਂ। ਸਰੀਰ ਦੇ ਵਿੱਚੋਂ ਖੋਜ ਕੀਤਿਆਂ ਮਨ ਨਾਮ ਦਾ ਪੁਰਜਾ ਸਾਨੂੰ ਨਹੀਂ ਲੱਭੇਗਾ, ਪਰ ਮਨ ਹੈ। ਇੱਥੋਂ ਅਸੀਂ ਇੱਕ ਗੱਲ ਇਹ ਵੀ ਸਮਝ ਸਕਦੇ ਹਾਂ ਕਿ ਸ੍ਰਿਸ਼ਟੀ ਦੇ ਵਿੱਚ ਖੋਜ ਕੀਤਿਆਂ ਸਾਨੂੰ ਪਰਮਾਤਮਾ ਲੱਭੇਗਾ ਨਹੀਂ, ਕਿਉਂਕਿ ਉਹ ਸਰੀਰਕ ਨਹੀਂ, ਪਰ ਉਹ ਹੈ ਅਤੇ ਸਾਡੇ ਅੰਦਰ ਹੀ ਵੱਸਦਾ। ਇਹ ਮਨ ਹੀ ਸਾਡਾ ਪਰਮਾਤਮਾ ਹੈ। ਇਹਨੂੰ ਸਮਝ ਲਈਏ, ਇਹਦੇ ਭੇਦ ਨੂੰ ਜਾਣ ਲਈਏ, ਤਾਂ ਅਸੀਂ ਪਰਮਾਤਮਾ ਦੇ ਵਿੱਚ ਲੀਨ ਹੋਏ ਸਮਝੋ। ਹੁਣ ਇਹਦਾ ਭੇਦ ਕੀ ਹੈ, ਕਿਹੜਾ ਰਹੱਸਿਆ ਹੈ, ਰਹੱਸ ਕੀ ਹੈ ਇਸ ਮਨ ਦਾ? ਦੇਖੋ, ਸਾਡੇ ਜੀਵਨ ਦੇ ਵਿੱਚ ਬਹੁਤ ਕੁਝ ਘਟਦਾ ਹੈ ਅਤੇ ਹਰ ਘਟਨਾ ਨੂੰ ਸਾਡਾ ਮਨ ਕਿਸੇ ਨਾ ਕਿਸੇ ਤਰੀਕੇ ਦੇਖਦਾ। ਇਹ ਮਨ ਹੀ ਹੈ ਜੋ ਸਾਨੂੰ ਦੱਸਦਾ ਕਿ ਇਹ ਘਟਨਾ ਤੇਰੇ ਲਈ ਚੰਗੀ ਹੋਈ ਹੈ, ਇਹ ਤੇਰੇ ਲਈ ਮਾੜੀ ਹੋਈ ਹੈ, ਇਸ ਦਾ ਤੂੰ ਸੁੱਖ ਮਨਾਉਣਾ, ਇਹਦਾ ਤੂੰ ਦੁੱਖ ਮਨਾਉਣਾ। ਇਹ ਮਨ ਹੀ ਹੈ ਜੋ ਸਾਨੂੰ ਦੱਸਦਾ। ਇਹ ਗੱਲ ਜਾਣਦੇ ਹੋਏ ਜੇਕਰ ਅਸੀਂ ਸਾਡੇ ਮਨ ਨੂੰ ਇਸ ਪ੍ਰਕਾਰ ਦਾ ਬਣਾ ਲਈਏ ਕਿ ਜੋ ਵੀ ਘਟਨਾ ਘਟੇ ਸਾਡਾ ਮਨ ਸਾਨੂੰ ਇਹ ਦੱਸੇ ਕਿ ਇਹ ਘਟਨਾ ਘਟ ਗਈ ਹੈ, ਉਹਦੇ 'ਤੇ ਚੰਗੇ ਮਾੜੇ ਸੁੱਖ ਦੁੱਖ ਦਾ ਲੇਬਲ ਨਾ ਲਾ ਕੇ ਭੇਜੇ, ਬਸ ਦੱਸ ਦੇਵੇ ਕਿ ਇਹ ਘਟਨਾ ਘਟ ਗਈ ਹੈ ਅਤੇ ਸਾਨੂੰ ਨਾਲ ਦੀ ਨਾਲ ਇਹ ਚੇਤਾ ਕਰਵਾ ਦੇਵੇ ਕਿ ਇਹ ਪਰਮਾਤਮਾ ਦੇ ਹੁਕਮ ਅਨੁਸਾਰ ਉਹਦੀ ਰਜ਼ਾ ਦੇ ਵਿੱਚ ਹੀ ਘਟੀ ਹੈ, ਤਾਂ ਦੁਖੀ ਹੋਣ ਦਾ ਫਿਰ ਸਵਾਲ ਹੀ ਨਹੀਂ ਰਹਿ ਜਾਂਦਾ। ਫਿਰ ਅਸੀਂ ਇਹ ਕਹਿ ਕੇ ਸਾਰ ਸਕਦੇ ਹਾਂ ਕਿ ਠੀਕ ਹੈ, ਜੋ ਪਰਮਾਤਮਾ ਦੀ ਮਰਜ਼ੀ। ਇਹੀ ਭੇਦ ਹੈ ਇਸ ਮਨ ਦਾ। ਗੌੜੀ ਗੁਆਰ ਦੀ, ਅਹਿਨਸ ਏਕ ਨਾਮ ਜੋ ਜਾਗੇ, ਕੇਤਕ ਸਿੱਧ ਭਏ ਲਿਵ ਲਾਗੇ ਰਹਾਉ। ਕੇਤਕ ਤੋਂ ਭਾਵ ਕਈ ਮਨੁੱਖ, ਸਿੱਧ ਭਏ ਤੋਂ ਭਾਵ ਪੁੱਗ ਜਾਣਾ, ਜਿਨ੍ਹਾਂ ਦੀ ਜੀਵਨ ਦੀ ਘਾਲ ਸਫਲ ਹੋ ਗਈ ਹੋਵੇ। ਕੇਤਕ ਸਿੱਧ ਭਏ ਲਿਵ ਲਾਗੇ, ਪਰਮਾਤਮਾ ਦੇ ਨਾਲ ਸੁਰਤ ਜੋੜਨ ਦੇ ਕਰਕੇ ਕਈ ਮਨੁੱਖ ਪੁੱਗ ਗਏ ਹਨ। ਅਨੇਕਾਂ ਹੀ ਮਨੁੱਖਾਂ ਦੀ ਜੀਵਨ ਦੀ ਘਾਲ ਸਫਲ ਹੋ ਗਈ ਹੈ। ਅਹਿਨਸ ਏਕ ਨਾਮ ਜੋ ਜਾਗੇ, ਜਿਹੜੇ ਦਿਨ ਰਾਤ ਇੱਕ ਨਾਮ ਦੇ ਵਿੱਚ ਸੁਚੇਤ ਹੋ ਗਏ। ਜਾਗੇ ਤੋਂ ਭਾਵ ਸੁਚੇਤ ਹੋ ਗਏ, ਪਰਮਾਤਮਾ ਦੇ ਨਾਮ ਦੇ ਵਿੱਚ ਸੁਚੇਤ ਹੋ ਗਏ, ਪਰਮਾਤਮਾ ਦੇ ਨਾਮ ਦੇ ਵਿੱਚ ਸੁਰਤ ਜੋੜ ਲਈ ਅਤੇ ਆਪਣਾ ਜੋ ਜੀਵਨ ਹੈ ਉਹਨੂੰ ਸਫਲਾ ਕਰ ਲਿਆ। ਸਾਧਕ ਸਿੱਧ ਸਗਲ ਮੁਨਹਾਰੇ, ਏਕ ਨਾਮ ਕਲਪ ਤਰ ਤਾਰੇ। ਯੋਗ ਸਾਧਨਾ ਕਰਨ ਵਾਲੇ, ਯੋਗ ਸਾਧਨਾ ਦੇ ਵਿੱਚ ਪੁੱਗੇ ਹੋਏ ਜੋਗੀ ਅਤੇ ਮੁਨੀ ਆਦਿ, ਸੰਸਾਰ ਸਮੁੰਦਰ ਤੋਂ ਪਾਰ ਲੰਘਣ ਦੇ, ਤਰਨ ਦੇ ਹੋਰ ਹੋਰ ਵਸੀਲੇ ਲੱਭਦੇ ਲੱਭਦੇ ਹਾਰ ਗਏ, ਥੱਕ ਗਏ, ਪਰ ਕੋਈ ਵਸੀਲਾ ਲੱਭ ਨਹੀਂ ਸਕੇ।
एक नाम ही है जो कल्प रुख वर्गा है। हिंदू मत दियां पुरातन पुस्तकां दे अनुसार स्वर्ग दे विच पंज रुख हन, उनां दे विचों एक रुख कल्प रुख है, जिस दे हेठां बैठ के मनोकामना मंगी जावे ते ओह पूरी हुंदी है, यह मन्या जाता है। गुरु जी कहिंदे कि ओह कल्प रुख परमात्मा दा नाम ही है जो संसार समुंदर तों सानू पार लंघा लैंदा है। जो हर हरे सो होहे ना आना, कह कबीर राम नाम पछाना। कबीर आखदा है जो मनुख प्रभु दा सिमरन करते हन, ओ प्रभु तो वखरे नहीं रह जाते, ओ प्रभु दा रूप ही हो जाते ने, परमात्मा दे नाल एकमिक हो जाते ने। उन्होंने प्रभु दे नाम नू पछाण लिया हुंदा है, उदे नाल डूंगी सांझ पा लई हुंदी है। गौड़ी भी सोरठ भी रे जी निलज लाज तोहे नाही, हर तज कत काहू के जाही, रहाओ हे निलज मन बेशर्म मन, तेनु शर्म क्यों नहीं आउंदी, प्रभु नू छड़ के तू किथे ते किस दे पास जाता है। भाव के हे मेरे बेशर्म मन, तू परमात्मा नू छड़ के होर किसे दा आसरा क्यों तकदा है। जाको ठाकुर उच्चा होई, सो जन पर कर जात ना सोही, जिदा मालक उच्चा होवे वड्डा होवे ओ पराए करी जांदा चंगा नहीं लगदा। सो साहिब रहिया भरपूर, सदा संग नाही हर दूर, ओ मालक परमात्मा सब थाई मौजूद है, सृष्टि दे कण कण दे विच भरपूर है, सदा ही साडे संग है, नेड़े है साडे तो दूर नहीं है। कवला चरण शरण है जाके, कहो जन का नाही घर ताके। कवला तो भाव माया लक्ष्मी, लक्ष्मी भी माया भी जिसके चरणा का आसरा ले बैठी है, शरण तक्की बैठी है। कवला चरण शरण है जाके, कहो जन हे भाई दस का नाही घर ताके, उदे घर दे विच की नहीं है। भाव उस मालक दे घर उस परमात्मा दे कोल किड़ी चीज की कमी है। सब को कहै जास की बातां, सो समरत निज पत है दाता। जिस प्रभु दियां वडियाईयां हर कोई कर रहा है, उदे जास दियां गल्लां हर जीव कर रहा है। सब ताकतां दा मालक सो समरत निज पत, भाव साडा खसम परमात्मा सब पदार्थ देण वाला है, दाता है। कहै कबीर पूरन जग सोई, जाके हिरदा अवर ना होई। हे कबीर ए आख कि इस जगत दे विच संसार दे विच पूरन संपूर्ण मनुख ओही है जिदे हिरदे विच परमात्मा तो अलावा कोई होर नहीं वसदा। सो इस दे नाल ही श्री गुरु ग्रंथ साहिब जी दे 330वें अंग दी बाणी दी व्याख्या दी समाप्ति हुंदी है जी। अज दी बाणी दे विच फिर तो कबीर जी ने शरीरक मोह की गल करते हुए दसिया कि यह शरीर नासवंत है, इन्हें खत्म हो जाना है। दूजी वड्डी ते विस्थारपूर्वक गल असी कीती अजिहे सुखां दी जिन्हां नूं मंगिया दुख प्राप्त होण, ते आखरी वाले दो शब्दां दे विच कबीर जी ने उस परमात्मा की सिफत सलाह की है, सानू उस परमात्मा की लड़ लगन दे लई प्रेरिया है, उहदा नाम जपण की प्रेरणा दिती है। परमात्मा नूं छड के किसी होर आसरे वल तकण तो वरजिया है। सो उम्मीद करते हाँ हमेशा की तरह कि यह वालिया गल्लां यह सिख्यावां खास करके जो सुख दुख की गल विस्थार पूर्वक अज की वीडियो दे विच होई है, उहदे ते गौर करोंगे, अपने जीवन का उन्हों हिस्सा बनाओगे। इत्थे ही अज की वीडियो की समाप्ति करते हाँ जी। वाहिगुरू जी का खालसा, वाहिगुरू जी की फतेह।